التماس دعا برے حجت خدا امام زمان علیہ الصلوۃ والسلام ماشاء اللہ لا حول ولا قوت الا باللہ وہ العلی العظیم. بسم اللہ الرحمن الرحیم. اللہم کل ولیک الحجت ابن الحسن علیہ السلام صلواتک علیہ وعلی آبائہ فی ہذہ الساعۃ وفی کل ساعۃ من ساعۃ اللیل والنہار ولیا وحافظا وقائدا وناصرا ودلیلا وإعینا حتی تسکنہ ارضک طوعا وتمتعہ فیہا طویلا. بسم اللہ الرحمن الرحیم. یا صاحب العصر والزمان ادرکنا ولا تہلکنا بحق جدتک سیدہ سلام اللہ علیہا علام صلی اللہ. صلوات مل کے پڑھو سارے حضرات. اللہم یا کاشف الکرب انواج الحسین علیہ السلام اکشف کربی و کرب المومنین بحق اخیق الحسین علیہ السلام. یا باب الحوائج یا حجاب ام المصائب ادرکنی فی سبیل اللہ. اللہ عبادت قبول فرما. دعا ران دوں جی؟ دعا چھوڑ دوں تو خدا دے بندے آمین تا تو اللہ خدا تو تساں ہاتھ ہی نہیں کیتے کیسے پڑھنا میں یار. امام زمانہ دی دعا منگی نہیں بے تو ہاتھ بھی انج نہیں کیتے یار. یہ کتنے کرنے جن دی جتی دا صدقہ سارے ساہ چل دے پین یار. این تو نہ کرو نہ خدا دے بندے ہو. میں تھوڑے واسطے منگدا کھڑا. اللہ حاضری قبول فرما. ہن یہ آمین پہلے چاک پا خدا دے بندے ہو. جو مریض نصیحت عطا فرما. جو قیدی ہن رہائی عطا فرما. اللہ جن دا گھر کوئی نہیں گھر عطا فرما. جن دا زر کوئی نہیں زر عطا فرما. بانیان دا خرچ قبول فرما. بانیان دے مرحومین دے درجات بلند فرما. صغیر و کبیرہ گناہ معاف فرما. کروڑاں دی حکا دعا وارث تو ظہور فرما. زیارت دے قابل بنا زیارت تم شرف فرما. دعا مندی قبولیت واسطے مل کے صلوات سارے حضرات اللہ. توجہ ہے بابا. میرے بعد مظلوم دے سونے مدا خان تشریف فرمائیں جی. سیدہ بی بی انہاں دی حفاظت فرماوے. مالک تھوڑی حاضری قبول فرماوے. بغیر کسے انتظار دے پہلا جملہ میں جناب دے گوش گزار کراں. کائنات دے وچ سارے لوگ ہکو جائے نہیں. بڑا فرق ہے امتی تے سیدی چی. بڑا فرق ہے قوم اچ فرق ہے. دنیا دے اتے تساں ویکھو گرمی دا موسم ہے پسینہ جے کوئی آوے وہ محفوظ نہیں کریندا. پسینے نو ضائع کر دیندا. بولو اے پسینہ انج کر کے ایویں کریندا نا. یہ پسینہ ایک فضول چیز ہے. ان دی کوئی قیمت کوئی نہیں. بولو لیکن ہر کہندا پسینہ فضول نہیں. تو جو مہربانی جناب کچھ وہ بھی ہستیاں ہن کائنات جنہاں دا پسینہ بھی قیمتی ہے. جڑے بندے بولیں دے پے میں تھوڑے واسطے پردا کھڑا. جنہاں دا پسینہ قیمتی ہے وہ گھر کیڑا ہے وہ کلو نام محمد ہے. یہ حضور دا پسینہ ہے جن دے پسینے کو محفوظ کیتا گیا. جاگ دے پہو یا نہیں جی. بسم اللہ. جڑی زمین دے اتے بیٹھے ہو حضور دے پیران دے پسینے چو بنی ہے یہ زمین. جی بسم اللہ. یہ حضور دے پیران دا پسینے ہے. بھئیہ میرے پاس ویکھیں. یہ حضور دے پیران دا تنو پسینے دا نا نہیں دا. حضور دے پیران دا پسینہ ہے. زمین چو جیڑی جیڑی چیز پیدا ہوندی ہے تے اساں کھاندے ہیں یہ حضور دے پیراں دا پسینہ ہے. جڑے بندے جاگ دے پہ ہوں میں کو جواب دیو. جڑا بندہ حضور دے پیراں دے پسینے دی کمائی کھا کے محمد کو بھونکے وہ حلالی نہیں ہوگا. مہربانی جناب. صحیح مہربانی سر. مولا تو کو محفوظ رکھے. جی بسم اللہ جناب. یہ حضور دے پیران دا پسینہ ہے.
ਹੁਣ ਤੁਸੀਂ ਦੇਖੋ ਜੇ ਪੈਰਾਂ ਦਾ ਪਸੀਨਾ ਨਾ ਹੋਵੇ ਆ ਤਾਂ ਜ਼ਮੀਨ ਨਾ ਹੋਵੇ ਆ, ਇਹ ਪੈਰਾਂ ਦਾ ਪਸੀਨਾ ਨਾ ਹੋਵੇ ਤਾਂ ਗੰਦਮ ਨਾ ਹੋਵੇ ਆ, ਇਹ ਹਜ਼ੂਰ ਦੇ ਪੈਰਾਂ ਦਾ ਪਸੀਨਾ ਨਾ ਹੋਵੇ ਤਾਂ ਫਰੂਟ ਨਾ ਹੋਵੇ ਨਾ, ਇਹ ਪੈਰਾਂ ਦੇ ਪਸੀਨੇ 'ਚ ਜ਼ਮੀਨ ਖਲਕ ਕੀਤੀ, ਹੱਥਾਂ ਦੇ ਪਸੀਨੇ 'ਚੋਂ ਅੱਲਾਹ ਤਾਲਾ ਨੇ ਫਰਿਸ਼ਤੇ ਖਲਕ ਕੀਤੇ, ਇਹ ਜਿਤਨੇ ਫਰਿਸ਼ਤੇ ਹਨ ਹਜ਼ੂਰ ਦੇ ਹੱਥਾਂ ਦਾ ਪਸੀਨਾ ਹੈ, ਜਿਹੜੇ ਚੁੱਪ ਬੈਠੇ ਹੋ ਇਹ ਜਿਹੜਾ ਜਬਰਾਈਲ ਹੈ, ਛੜਾ ਜਬਰਾਈਲ ਨਹੀਂ ਅਲੈਹਿ ਸਲਾਮ ਵੀ ਹੈ, ਇਹ ਜਨਾਬੇ ਜਬਰਾਈਲ ਅਲੈਹਿ ਸਲਾਮ, ਜਿਹੜਾ ਬੰਦਾ ਨਿੰਦ ਰਿਹਾ ਨਿੰਦ ਕਰੇ, ਜਿਹੜੇ ਬੰਦੇ ਮੇਰੀ ਗੱਲ ਸੁਣਦੇ ਪਏ ਹੋ, ਜਿਹਦੇ ਹੱਥਾਂ ਦਾ ਪਸੀਨਾ ਅਲੈਹਿ ਸਲਾਮ ਹੋਵੇ ਉਹ ਆਪ ਰਜ਼ੀ ਅੱਲਾ ਨਹੀਂ ਆਉਂਦਾ। ਮਿਹਰਬਾਨੀ ਤੁਸੀਂ ਜ਼ਿਆਦਾ ਬੋਲਦੇ ਪਏ, ਮੈਂ ਤੁਹਾਡੇ ਮੂੰਹ ਚੱਕਰਾਂ, ਮੇਰੇ ਤਵੱਜੋ ਹੈ ਜਾਂ ਨਹੀਂ ਜੀ, ਜੇ ਬੰਦੇ ਦੀ ਨਿਗਾਹ ਮਰੇ, ਇਬਾਦਤ ਹਰ ਕਹਿੰਦੀ ਆਪਣੀ, ਡਿਊਟੀ ਹਰ ਕਹਿੰਦੀ ਆਪਣੀ, ਇਹ ਜਬਰਾਈਲ ਹਜ਼ੂਰ ਦੇ ਹੱਥਾਂ ਦਾ ਪਸੀਨਾ ਹੈ। ਅੱਛਾ ਬੰਦਾ ਹੁੰਦਾ ਤਾਂ ਹੱਥ ਹੁੰਦੇ ਨੇ, ਜਿਹੜੇ ਚੁੱਪ ਆਖੋ ਨਹੀਂ ਬਈ, ਇਹ ਬੰਦਾ ਹੁੰਦਾ ਤਾਂ ਹੱਥ ਹੁੰਦੇ ਨੇ, ਹੱਥ ਹੁੰਦੇ ਨੇ ਤਾਂ ਪਸੀਨਾ ਆਉਂਦਾ। ਇਹ ਜਬਰਾਈਲ ਦੀ ਉਮਰ ਕਿਤਨੀ ਹੈ? ਜਬਰਾਈਲ ਅਲੈਹਿ ਸਲਾਮ ਕੋਲ ਪੁੱਛਿਆ ਗਿਆ ਤੇਰੀ ਉਮਰ, ਉਸ ਅੱਗੇ ਇੱਕ ਸਿਤਾਰਾ ਤਲੂ ਆਉਂਦਾ 30,000 ਸਾਲ ਬਾਅਦ, 30,000 ਸਾਲ ਬਾਅਦ ਸਿਤਾਰਾ ਤਲੂ ਆਉਂਦਾ, ਤੇ ਉਸ ਸਿਤਾਰੇ ਨੂੰ 30,000 ਸਾਲ ਮਰਤਬਾ ਤਲੂ ਹੁੰਦਾ ਡਿੱਠੀ ਖਲੋਤਾ, ਇੱਥੇ ਤਾਂ ਮੇਰੇ ਖਿਆਲ ਹਿਸਾਬ ਲੰਮਾ ਹੋ ਗਿਆ ਜੀ, ਬਾਕੀ ਬੋਲੋ ਇਵੇਂ ਹੈ ਨਾ ਸਹੀ, ਇਹ ਜਬਰਾਈਲ ਦੀ ਇਤਨੀ ਉਮਰ ਹੈ ਤੇ ਬਣਾ ਹਜ਼ੂਰ ਦੇ ਹੱਥਾਂ ਦੇ ਪਸੀਨੇ ਚੋਏ, ਹਜ਼ੂਰ ਉਸ ਵੇਲੇ ਹਨ ਤਾਂ ਪਸੀਨਾ ਹਾਈ ਬੰਦੇ ਮੌਲਾ ਦੀ ਕਸਮ ਹੈ, ਕਿਤਾਬਾਂ 'ਚ ਲਿਖਦੇ ਆਪ ਇਨ ਮੁਕਰੀ ਆਪ ਬਹਿੰਦੇ, ਇਵੇਂ ਹੈ ਨਾ ਸਹੀ, ਇਹ ਜਿਤਨੇ ਮਲਾਇਕ ਹਨ ਹਜ਼ੂਰ ਦੇ ਹੱਥਾਂ ਦਾ ਪਸੀਨਾ ਹੈ। ਤਵੱਜੋ ਭਾਈ, ਔਰ ਕਹੇ ਫਰਿਸ਼ਤੇ ਤੇ ਕਹੇ ਨੂੰ ਇਤਰਾਜ਼ ਕੋਈ ਨਹੀਂ। ਅੱਛਾ ਕਦਾਂ ਇਜ਼ਰਾਈਲ ਤੇ ਕਹੇ ਬੰਦੇ ਇਤਰਾਜ਼ ਕੀਤਾ ਹੋਵੇ? ਇਹ ਚਕਸ਼ੀ ਖਾਣੇ 'ਚ ਕਹਿ ਕੀਤਾ ਇਤਰਾਜ਼ ਤਾਂ ਦੱਸੋ ਬਈ, ਇਜ਼ਰਾਈਲ ਹੈ ਹਿਕ ਤੇ ਉਸ ਬੰਦੇ ਮਾਰਨੇ ਪੂਰੀ ਕਾਇਨਾਤ 'ਚ, ਇਹ ਉਸੇ ਟਾਈਮ ਕਰਾਚੀ ਹੀ ਇੱਕ ਵਜੇ ਦੀ ਹਿੰਦੇ ਬੰਦਾ ਉੱਥਾਂ, ਤੇ ਉਸ ਹੀ ਇੱਕ ਵਜੇ ਇਸਲਾਮਾਬਾਦ, ਇਹ ਤਾਂ ਬੰਦਾ ਜਹਾਜ਼ 'ਤੇ ਨਹੀਂ ਪਹੁੰਚ ਸਕਦਾ ਜੀ, ਬੋਲੋ ਇਹ ਇਜ਼ਰਾਈਲ ਉੱਥਾਂ ਵੀ ਆਈ ਅਤੇ ਇੱਥਾਂ ਵੀ ਆਈ, ਬਤ ਉਸੇ ਟਾਈਮ ਜਹੰਗ ਅਤੇ ਉਸੇ ਟਾਈਮ ਮੁਲਤਾਨ, ਉਸੇ ਟਾਈਮ ਕਰਾਚੀ ਅਤੇ ਉਸੇ ਟਾਈਮ ਇਸਲਾਮਾਬਾਦ, ਉਸੇ ਟਾਈਮ ਪਾਕਿਸਤਾਨ ਅਤੇ ਉਸੇ ਟਾਈਮ ਈਰਾਨ, ਉਸੇ ਟਾਈਮ ਇੰਡੀਆ ਅਤੇ ਉਸੇ ਟਾਈਮ ਇੰਗਲੈਂਡ। ਇਹ ਜਿਹੜੇ ਬੰਦੇ ਜਾਗਦੇ ਪਏ ਹੋ, ਮੇਰੇ ਕੋਲ ਜਵਾਬ ਰਿਹਾ, ਮੇਰੇ ਕੋਲ ਮੌਲਾ ਦੇ ਪਾਕ ਮੈਂਬਰ ਦੀ ਕਸਮ ਹੈ, ਇਜ਼ਰਾਈਲ ਹਿੱਕੇ ਵਕਤੇ 'ਚ ਹਜ਼ਾਰ ਜਗ੍ਹਾ 'ਤੇ ਇਜ਼ਰਾਈਲ ਕੋ ਮਨੇ ਨੇ, ਅਲੀ ਮੌਲਾ ਕੋ ਸਿਰਫ 40 ਜਾਤੀ ਨੇ ਮਨੇ ਨੇ। ਸੋਹਣਾ ਘਰ ਬਣਾਏ ਵੇ ਜਨਾਬ, ਮੌਲਾ ਤੋਂ ਕਾਜਰ ਤਾਂ ਕਰੇ, ਹੋ ਗਏ ਹੋ ਕਿ ਅੱਜੋਂ ਕਿਸੇ ਕੰਮ ਜਾਵੋ, ਪੀਰ ਬਾਬਾ ਖੁਮਸ ਏਡੂ ਲਫ਼ਜ਼ ਤੁਹਾਡੇ ਵਾਸਤੇ ਢੇਰ ਹਨ, ਜਿਹੜੇ ਸੈਦ ਨਿਆਜ਼ ਮੰਗਦੇ ਨੇ ਮਨੋ ਕਦਰਾਂ ਦਾ ਵੀ ਮਜ਼ਮੂਨ ਨਾ ਪੜੇ ਕਰੋ, ਸੈਦਾਂ ਅਤੇ ਖੁਮਸ ਲਿਓ ਬਸ, ਜੇ ਕੋ ਹਜ਼ਾ ਆਉਂਦਾ ਉਹ ਸੈਦ ਸਮਝ ਕੇ ਦੇ ਦਿੰਦਾ, ਜੇ ਕੋ ਨਹੀਂ ਆਉਂਦਾ ਉਹ ਕੋ ਮਜ਼ਮੂਨ ਸੁਣੋ ਤਾਂ ਹੀ ਨਹੀਂ ਦਿੰਦਾ ਉਹ। ਮੌਲਾ ਤੁਹਾਡੀ ਜ਼ਿੰਦਗੀ ਕਰੇ ਜੀ, ਜਿਹੜੇ ਦੇ ਸਕਦੇ ਹੋ ਬਿਸਮਿਲ੍ਲਾ, ਜਿਹੜੇ ਨਹੀਂ ਦੇ ਸਕਦੇ ਕਵੜੀ ਕੇ ਨਾ ਦੇਖੋ, ਹਾਂ ਹਾਂ ਨਾ ਦੇਵਣਾ ਤੁਹਾਡਾ ਹੱਕ ਹੈ, ਕਵੜੀ ਹੋਣਾ ਤੁਹਾਡਾ ਹੱਕ ਨਹੀਂ, ਵੈਸੇ ਵੀ ਕਹੇ ਮੰਗਣ ਵਾਲੇ ਨਾਲ ਕਵੜੀ ਹੋਣਾ ਨਹੀਂ ਚਾਹੀਦਾ ਸੀ, ਬੋਲੋ ਮੇਰੇ ਮੌਲਾ ਕੋਲ ਪੁੱਛਿਆ ਗਿਆ, ਮੌਲਾ ਤਵੱਜੋ ਸੇ, ਮੌਲਾ ਮੇਰੇ ਕੋਲ ਜੇ ਸਵਾਲੀ ਮੰਗੇ ਤੇ ਮੇਰੀ ਜੇਬ ਖਾਲੀ ਹੋਵੇ, ਵੱਤ ਸਮਝ ਨਹੀਂ ਵੀ ਆਈ, ਚਲੋ ਇਹ ਚਾਹਦਾ ਮੌਲਾ ਮੇਰੇ ਕੋਲ ਕੋਈ ਸਵਾਲੀ ਮੰਗੇ ਤੇ ਮੇਰੀ ਜੇਬ ਖਾਲੀ ਹੋਵੇ ਤਾਂ ਮੁੜ
صحیح فرمائے تو کو دعا کیتی کر سوال یا کہنا اللہ دے نام تے میں کو تو دعا دے ہاتھ بلند چکر اللہ تینو ڈھیر دے وے یار میرے کول ہین کوئی نہ ورنہ میں تے کو دیواں ہا ناراض نہ ہوویں اللہ شاء اللہ تینو اتنا دے وے جو تو ولا منگے نہیں شاء اللہ ونڈے اے کتے کوئی نہیں لکھا پیا جو مرے تو ہٹا گھٹا ہے وہ سوال یہ کھائی نا اللہ دے نام تے ہو سکے جی اللہ دے نام تے کو بندے آکھے مرے مزدوری چکر ہو سکے میں اللہ دے نام آکھے میں مشورہ نہیں آکھا میں اپنے مشورے اپنے کو رکھتے توجہ ہے یا نہیں اور جتھوں کوئی ودے ہو ودے اس کو ہٹاون واسطے بڑا زور لگتا ہے ہاں بس اللہ دی مخلوق ہے اللہ اپنے سلسلے چلاونے ہوندے ہیں اگر سارے بندے جج مزاج ہوئے نا تو بہاری کون دے ویا ہاں یہ سلسلے ہیں اللہ تعالیٰ دے جڑے وہ چلاونے ہر قسم دے مزاج اللہ بنا دیتے ہیں توجہ ہے گل میری یاد ہے اے حضور دے پیران دے پسینے چوں بابا زمین ہتھاں دے پسینے چوں فرشتے یہ جبین دے پسینے چوں اللہ تعالیٰ نے سارے نبی خلق کیتے ہیں حضور دے متھے دے پسینے چوں یہ سارے نبی بنے جڑا قرب توحید وچ محمد مصطفیٰ دی جبین تے پسینہ ہے تے سرکار ارادہ کیتے جو میں پسینہ صاف کراں تب پردے دے اندروں سبز رنگ دا رومال باہر آیا آواز آندی ہے پسینہ ضائع نہ کاری رومال دے وچ محفوظ کر این ہی کی قطرے جو نبی نہ بناواں تے علی دا اللہ کیوں ہاں مہربانی سے چودہ دی کائنات وچ عزت اگوں دی عزت ہے جڑا چودہ نال منسلک ہے کہیں نہ کہیں حوالے نال چودہ نال منسلک ہے اوندا مقام ہے آزادار ہے عزت ہے ماتمی ہے عزت ہے بانی ہے عزت ہے منن والا ہے عزت ہے بولو ایویں ہے نا سہی صرف حضور دے پسینے چوں نہیں تھوڑا پسینے قیمتی ہے تے تھوڑا منہ سونا نہیں یہ تھوڑے رنگ تھوڑے وانگو ڈھیر ساری مخلوق ودی ہے یہ تھوڑا سادا جڑا مقام عزت ہے اور چوڑا دی وجہ تو ہے میں کو مولا دے پاک ممبر دی قسم ہے جڑا زوار زواری تے ویندے نا تے زوار کو پسینہ آندا ہے اللہ تعالیٰ زوار دے پسینے چوں فرشتے خلق کریندا ہے اور او فرشتے ان دے نال ودے راندن تو ان دی حفاظت کریں دن توجہ ہے اگوا تو جڑے فرشتے ہوندن نا جڑا او زوار دنیا تو چلا ویندے ہیں ان دی قبر دے اتے بہے کے ہمیشہ واسطے ان دی مغفرت دی تسبیح پڑھتے راندن ناراض ہو گئے ہو توجہ ہے تیرا بڑا مقام ہے اپنے مرتبے نو سمجھ صحیح ساری عزت بڑی ہے اگر اپنی عزت ہاں میرا مولا فرمیندن فرمان چھوڑیں دبیا میرا مولا فرمیندن بندے آدھے نہیں میں کہیں دی میں ہاتھ نہیں لیندا جی میں سلام نے نہ کر یار کوئی مسئلہ ہی نہیں میرا آقا پہ فرمیندن اپنی عزت کرن سکھ وہ کہیں دی نہ کر یار مولا فرمائے نا اپنی عزت کرن سے مولا او کیویں صحیح فرمائے تو ہر کہے کو بسم اللہ آکھ تے کو ہر کوئی بسم اللہ نہ آکھے میں کو حجت خدا نہ آکھے توجہ ہے سادہ احترام کتنا ہے ایک بندے میرے مولا کل پوچھا تو آکھا لگے صحیح مومن دا احترام کتنا ہے آقا فرمائے نا کعبے جتنا چلو تھوڑا روح کونی تو وہ میں نہیں روح چکرنا بھئی مومن دا احترام کعبے جتنا مولا کعبے جتنا کیوں میرا آقا فرمیندن جتھا علی تین دن ری ہے ہوندا اتنا مقام ہے جتھا علی ہمیشہ رہ دے
مومن کا کتنا احترام ہے، توجہ ہے، حاضر بیٹھے ہو، جب عید پسینے چوں نبی بنے، یہ جتنے نبی ہن محمد مصطفیٰ سرکار دی جبین دا پسینن لفظ آکھاں جڑے بسم اللہ دے پہ ٹھیک، باقی آکھو نہ آکھو جی نہ آکھو، آکھو شیطان آکھو ہی سے آج ہو گئے ہو. میں مولا دی قسم ہے بندے نو بڑی تکلیف ہوندی ہے جو بندہ صفج کھلو کے بھی نماز نہ پڑھے، آ گیا تو پھر قائم کرو نا اپنی، بابا توجہ ہے جی. بسم اللہ، جناب ابراہیم علیہ السلام، بالکل ترجمہ کر رہے ہیں، جناب ابراہیم علیہ السلام نے آکھے اللہ سہی یہ بندے مر ہوئے سن، یہ وقت ختم ہوئے سن، وقت زندہ ہوئے سن، یہ کیویں ہو سی؟ مالک فرمائے شک پیا کریں نہیں، آکس نہ اللہ سہی شک نہیں، صرف اطمینان قلب واسطے. مالک فرمائے اطمینان قلب چاہندا ہے وقت پریکٹیکل تیرے ہتھوں کراواں، اللہ سے میرے ہتھوں کی میں، مالک فرمیندے پرندے پکڑ، توجہ، پرندے پکڑ، پکڑ لے، ذبح کر، ہو گئے، ٹکڑے کر، ہو گئے، انہاں ٹکڑا نو سٹ دے، سٹ دیتا، ختم ہو گئے، ہاں میرا اللہ ختم ہو گئے، ہن انہاں نو سٹ. نبی نے سج مارا تے جڑا گوشت ہی گوشت کٹھا ہو گیا، مت پرندے بن کے تے پرواز کر کے اس ویلے جناب دے پیرا جا گئے. تم میں کو جواب دے، اے نبی ہے محمد مصطفیٰ دا پسینہ، اگر گوشت دے پرندے بنا کے اڑاوے تکلیف کوئی نہیں، علی مردہ زندہ کرے تو بات کیا ہوں گا. جائیں دا پسینہ اتنا قیمتی ہے، اندھا خون کتنا قیمتی ہے، بولو، خون پسینے دا مقابلہ ہی نہیں، یہ میں ہے کائنات تھی جگر کوئی قیمتی خون ہے، شہید دا خون ہے یا ماتمی دا خون ہے، انہا دو خون ہے نل کوئی خون رل دے ہی نہیں، توجہ چاہ ساں، حاضر ہو، وہ زنجیر نہ چلاؤ، جڑا بندہ دے زنجیر نہ چلاؤ میں اندھی سن دے ہی نہیں، تے میں اندھے خلاف ہی نہیں علیحدہ، ایو کچھ کر سکتے ہیں کی خیال ہے او بابا، ایو کچھ کر سکتے ہیں بھی جائیں کہ نہ چلاؤ، کیونکہ میں چلے نا، میں تدامی تیری زنجیر چلے نا، تے وقت میں اندھی کیویں سنا جڑا آدھے جی نہ چلاؤ، میں تو اندھی سننی ہے جڑا آدھے جی ہاں ہاں خون بھی دیو، چند قطرے حسین کوئی ضرور دیو، توجہ ہے، خون دیو، عطیہ دیو، بندہ دیا جانا بچاؤ، یہ تو خون تھوڑے ضائع ہو ویندے، تو شہید دا خون ہی تو زمین تے لڑ ویندے، بس شہید نو آکھو بھی جہاد تے نہ ون، بس تو خون کٹ کے دے، میں نو دیکھو تو میں پڑھا جناب، حاضر ہو، کوئی مسئلہ تو نہیں بھائی، خون دے ہو، چلو میں بس خون دینا جناب، بس جلے بندے خون دے ونا ہوئے نا سی، کئی کئی بندے کبڑی کے خون دینا، اے اللہ جتنا مرضی کٹ لے، ایویں اے جی بازو حاضر ہی کٹو جی خون، چار پانچ بوتلاں کٹ بھائی، انہاں کہ شاہ جی جلدی نہ کرو، خون دیون تے جڑ گئے ہو تو اسا پہلے ٹیسٹ کرنا ہے، پہلے اسا گروپ چیک کرنے کہ جناب دا گروپ کیڑا ہے، اندے بعد اسا وقت چیک کرنا ہے، کوئی مرض تا نہیں، شوگر تا نہیں، ہیپٹائٹس سی تا نہیں، یرکام دی کوئی قسم تا نہیں، کوئی ہور مرض تا نہیں، یہ جدہ سارے ٹیسٹ ہووے سن تے کلیر ہووے سی تا تاں گھن سن، اگر کوئی مرض ہے تا بھجمنیوں کہیں کو ڈیوائے بھی نہیں، کہیں بہتی زندگی برباد نہ کرو، اے
ਜਿਹੜਾ ਖੂਨ ਡਾਕਟਰ ਰਿਜੈਕਟ ਕੀਤਾ ਹੈ ਉਹਦੀ ਕੀਮਤ ਮੈਂ ਕੋ ਹੁਸੈਨ ਪੂਰੀ ਦੇਂਦਾ ਹੈ, ਮੈਂ ਕਿਉਂ ਨਾ ਦੇਵਾਂ? ਮਿਹਰਬਾਨੀ ਤੁਹਾਡੀਆਂ ਜ਼ਿੰਦਗੀਆਂ ਤੁਹਾਡੇ ਬੱਚਿਆਂ ਦੀ ਉਮਰ ਦਰਾਜ਼ ਹੋਵੇ। ਤਵੱਜੋ ਹੈ, ਮਾਤਮੀ ਦਾ ਖੂਨ ਗੱਲ ਖਤਮ ਬਈ। ਤੁਹਾਡੇ ਚਿਹਰਿਆਂ ਕੋ ਦੇਖ ਕੇ ਮੈਂ ਬਦਲ ਗਿਆ, ਦੋ ਚਾਰ ਜੁਮਲੇ ਮੈਂ ਛੋੜ ਦਿੱਤੇ। ਖੂਨ ਦਾ ਕੰਮ ਹੈ ਖੁਸ਼ਕ ਹੋ ਵੰਜਣਾ ਜੀ, ਕੱਪੜੇ 'ਤੇ ਲੱਗੇ, ਜਿਲ 'ਤੇ ਲੱਗੇ, ਥੋੜ੍ਹੀ ਦੇਰ ਬਾਅਦ ਖੂਨ ਸੁੱਕ ਵੈਂਦਾ ਹੈ, ਖੁਸ਼ਕ ਹੋ ਵੈਂਦਾ। ਬੋਲੋ, ਚਾਰ ਖੂਨ ਹੀ ਹੋ ਜਾਏ ਹਿੰਦ ਜਿਹੜੇ ਮਾਸ਼ਰ ਦੇ ਨੀਂਹ ਤੱਕ ਤਾਜ਼ਾ ਰਸ। ਅਗਰ ਥੱਕ ਗਏ ਹੋ ਤਾਂ ਗਿੱਲਾ ਨਹੀਂ, ਤੁਸਾਂ ਮੇਰੇ ਬਾਅਦ ਮਜਲਿਸ ਮੁੱਕਣੀ ਤਾਂ ਨਹੀਂ, ਮਜ਼ਲੂਮ ਦੇ ਸੋਹਣੇ ਮਦਾ ਤਸ਼ਰੀਫ ਫਰਮਾਏ ਔਰ ਸ਼ਾਮ ਤੱਕ ਮਜਲਿਸ ਜਾਰੀ ਹੋ ਸਾਰੀ ਰਾਸੀ। ਚਾਰ ਖੂਨ ਹੀ ਹੋ ਜਾਏ ਹਿੰਦ ਜਿਹੜੇ ਮਾਸ਼ਰ ਦੇ ਨੀਂਹ ਤੱਕ ਤਾਜ਼ਾ ਰਸ ਹਨ। ਤੁਸਾਂ ਥੋੜ੍ਹੀ ਹੈ ਕੀਤੀ ਤਾਂ ਮੈਂ ਅਗਲਾ ਜੁਮਲਾ ਆਦਾਂ, ਪਹਿਲਾ ਖੂਨ ਹੀ ਵੀ ਇਮਾਮ ਹਸਨ ਦੇ ਕਫਨ ਦਾ। ਮੈਂ ਤੇਰੀ ਅੱਖੀ ਕੋ ਢੇਰ ਇੰਤਜ਼ਾਰ ਨਾ ਕਰਾਵਾਂ, ਦਿਲ ਹੀ ਤਾਂ ਝੋਲੀ ਵਧਾ। ਇਬਾਦਤ ਦਾ ਤਾਲੁਕ ਢਿੱਲ ਲਾਉਣ ਨਾਲ ਨਹੀਂ, ਇਹ ਤਾਂ ਅਸਾਂ ਕੋਸ਼ਿਸ਼ ਕਰੇ ਨੇ, ਅਸੀਂ ਇਹ ਕੋਸ਼ਿਸ਼ ਨਾਲ ਮੁਮਕਿਨ ਦੋ ਚਾਰ ਆਸੂ ਆ ਵੰਜਣ, ਵਰਨਾ ਇਬਾਦਤ ਜਿਹੜੀ ਵੀ ਹੋਵੇ ਉਹਦਾ ਮੰਗਣ ਨਾਲ ਤਾਲੁਕ ਹੈ। ਤੁਸਾਂ ਝੋਲੀ ਵਧਾਓ, ਅਗਰ ਖਾਲੀ ਵੰਜੇ ਤਾਂ ਮੈਂ ਸ਼ਬੀਰ ਦਾ ਜ਼ਾਕਰ ਹੀ ਨਹੀਂ ਮੰਗਿਆ ਕਰ ਇੱਥੋਂ। ਮੈਂ ਤੈਨੂੰ ਕਿਤਾਬ ਵਿੱਚ ਖੁਦ ਲਿਖਿਆ ਜਿਹੜੇ ਇਮਾਮ ਬਾਰਗਾਹੀ ਨੇ ਕਰਬਲਾ ਦੇ ਹਿੱਸਨ, ਜਦੋਂ ਇੱਥੇ ਆਇਆ ਕਰ ਯਕੀਨ ਕੀਤਾ ਕਰ ਮੈਂ ਸ਼ਬੀਰ ਦੀ ਜ਼ਰੀ ਦੇ ਕੋਲ ਬੈਠਾ। ਪਹਿਲਾ ਖੂਨ ਇਮਾਮ ਹਸਨ ਅਲੈਹਿ ਸਲਾਮ ਦੇ ਕਫਨ ਦਾ, ਜਿਹੜਾ ਅਮੀਰ ਦਾ ਜਨਾਜ਼ਾ ਗਰੀਬ ਲੈ ਕੇ ਤੁਰੇ। ਜਿਹੜੇ ਬੰਦੇ ਮੇਰੀ ਗੱਲ ਸੁਣ ਕੇ ਰੋਂਦੇ ਪਏ ਹੋ, ਇਹ ਜਨਾਜ਼ਾ ਹਵੇਲੀ ਤੋਂ ਬਹਿ ਰਹੇ, ਮੇਰੀਆਂ ਪਰਦਾਦਾਰ ਮਾਵਾਂ ਬਹਿਣਾਂ ਧੀਆਂ, ਜਦੋਂ ਵੀ ਕੋਈ ਜਨਾਜ਼ਾ ਹਵੇਲੀ ਤੋਂ ਬਹਿ ਰਹੇ ਬਾਹਰ, ਲੋਕ ਜਨਾਜ਼ੇ ਨੂੰ ਵੇਖ ਕੇ ਖੜ੍ਹੇ ਹੋ ਜਾਂਦੇ ਨੇ ਜਨਾਜ਼ੇ ਸ਼ਰੀਕ ਹੋਣ ਵਾਸਤੇ। ਜਦੋਂ ਇਮਾਮ ਹਸਨ ਅਲੈਹਿ ਸਲਾਮ ਦਾ ਜਨਾਜ਼ਾ ਆਏ, ਲੋਕ ਸ਼ਰੀਕ ਹੋਣ ਵਾਸਤੇ ਨਹੀਂ ਉੱਠੇ, ਉਹਨਾਂ ਤੀਰ ਕਮਾਨ ਚਾਹੇ ਜੀ ਬਿਸਮਿਲ੍ਲਾ। ਮੈਂ ਨੌਕਰ ਮੇਲਾ ਖੁਆਰੀ ਅੱਖਾਂ, ਜਿਹੜੇ ਬੰਦੇ ਚੁੱਪ ਕੀਤੇ ਬੈਠੇ ਥੋੜ੍ਹੀ ਗੱਲ ਨੇ, ਹਾਜ਼ਰ ਨਹੀਂ ਹੋਏ ਬੈਠੇ ਯਾਰ, ਇਹ ਥੋੜ੍ਹੀ ਗੱਲ ਤਾਂ ਨਹੀਂ? ਬੋਲੋ, ਇਹ ਥੋੜ੍ਹੀ ਗੱਲ ਨਹੀਂ ਬਈ? ਜਨਾਜ਼ੇ ਅਤੇ ਤੀਰ, ਜਿਹੜੇ ਚੁੱਪ ਹੋ ਮੈਂ ਕੋਲ ਸੌ ਕਹਿੰਦੇ ਜਨਾਜ਼ੇ ਅਤੇ ਤੀਰ ਲਿੱਠੇ ਨੇ, ਉਹ ਕਿਤੇ ਪੂਰੇ ਜ਼ਿਲ੍ਹੇ ਜੰਗ ਹੀ ਚੱਲੇ ਸੌ, ਕਿਤੇ ਲਿੱਠੇ ਵੇ ਤੇ ਸੌ। ਅਗਲੀ ਗੱਲ, ਚੁੱਪ ਹੈ ਤਾਂ ਚੁੱਪ ਹੀ ਰਹੇ ਯਾਰ, ਜੋ ਬੋਲ ਸਕਦਾ ਤਾਂ ਜਵਾਬ ਨੇ, ਕਿਤੇ ਇਹ ਡਿੱਠਾ ਹੋ ਵੀ ਜੋ ਬਹਿਰਾ ਦੇ ਜਨਾਜ਼ੇ ਚੋਂ ਬਹਿਣ ਤੀਰ ਬੈਠੀ ਚੁੱਕੇਂਦੀ ਹੋ। ਇਹ ਇੱਕ ਬਤੂਲ ਦਾ ਘਰ ਹੀ ਵੀ ਮੈਂ ਸਦਕੇ ਤੀਵਾਂ, ਅਮੀਰ ਦਾ ਜਨਾਜ਼ਾ ਗਰੀਬ, ਮੈਂ ਨੌਕਰ ਬਾਬਾ ਲੈ ਕੇ ਤੁਰਨ ਤੇ ਜਿਹੜਾ ਹਵੇਲੀ ਤੋਂ ਬਹਿ ਰਹੇ ਨਾ, ਇਹਨਾਂ ਤੀਰ ਕਮਾਣ ਚਾਹੇ, ਇਹਨਾਂ ਨਿਸ਼ਾਨੇ ਬਣਾਏ, ਕਰੀਮੇ ਕਰਬਲਾ ਅੱਗਾ ਵਧੇ। ਮੈਂ ਹੱਥ ਬੰਨ ਕੇ ਦੂ ਗੱਲਾਂ ਤੁਹਾਡੇ ਕੋਲ ਮਨਵੈਂਦਾ, ਕੋਈ ਸੱਯਦ ਦਾ ਇਹਤਰਾਮ ਕਰਦੇ ਹੋ? ਚੁੱਪ ਹੋ ਯਾਰ, ਕੋਈ ਹਾਂ ਨਾ ਹੀ ਜਵਾਬ ਤਰਿਓ ਨਾ, ਮੈਂ ਹੱਥ ਵਧੀਕਣਾ ਯਾਰ, ਤੇਰਾ ਹੱਕ ਬਣਦੇ ਤੂੰ ਤੜੇ ਪੰਜਾ ਕੇ ਸੱਯਦ ਹੁਕਮ ਕਰ। ਮੈਂ ਮਜ਼ਲੂਮ ਦਾ ਜ਼ਾਕਿਰ ਸੱਯਦ ਹੋ ਕੇ ਹੱਥ ਬੰਨ ਕੇ ਪਹਿਲੀ ਗੱਲ ਮਨਵੈਂਦਾ, ਨਮਾਜ਼ ਪੜ੍ਹੀ ਕਰ। ਦੂਜੀ ਗੱਲ ਮਨਵੈਂਦਾ, ਸੱਯਦ ਦਾ ਇਹਤਰਾਮ ਕੀਤਾ ਕਰ, ਕੋਈ ਅਮੀਰ ਹੈ ਤਾਂ ਇਮਾਮ ਹਸਨ ਦੀ ਵਜ੍ਹਾ ਤੋਂ ਹਯਾ ਕੀਤਾ ਕਰ, ਕੋਈ ਗਰੀਬ ਹੈ ਤਾਂ ਹੁਸੈਨ ਦੀ ਵਜ੍ਹਾ ਤੋਂ ਇਹਤਰਾਮ ਕੀਤਾ ਕਰ। ਜੇ ਬੰਦੇ ਦੀ ਨਿਗਾਹ ਮੇਰੇ ਪਾਸੇ ਇਹਨੂੰ ਜਨਾਜ਼ਾ ਹਵੇਲੀ ਚੋਂ ਬਾਹਰ ਨਿਕਲੇ ਤੇ ਲੋਕਾਂ ਤੀਰ ਕਮਾਣ ਚੈਨ ਕਰੀਮੇ ਕਰ ਬਲਾਈ ਮੈਂ ਡਿੱਠਾ ਹੈ ਤੇ ਹੱਕਲ ਮਾਰ ਕੇ ਦੇ ਸਜਾਦ ਜਨਾਜ਼ਾ ਸੰਭਾਲੋ, ਮੈਂ ਕੋਈ ਇਹਨਾਂ ਨਾਲ ਗੱਲ ਕਰਾਂ, ਇਵੇਂ ਅੱਗਾਂ ਵਧਣ ਤੇ ਮੇਰਾ ਮੌਲਾ ਫਰਮਾਉਂਦਾ ਇਹ ਮੇਰੇ ਬਹਿਰਾ ਦਾ ਜਨਾਜ਼ਾ, ਇਹ ਮੇਰੇ ਨਾਨੇ ਦਾ ਰੋਜ਼ਾ, ਇਹਨਾਂ ਦੋਹਾਂ ਦੇ ਦਰਮਿਆਨ ਖੜੋ ਕੇ ਕਸਮ ਜਾ ਕੇ ਪਿਆ ਦਾ ਇਮਾਮਾ ਦੇ ਮੇਰੇ ਬਹਿਰਾ ਕੋ ਖਬਰ ਜਾ ਦਿਓ ਮੈਂ ਖੁਨ ਦੀ ਹੋਏ ਆਵਾਜ਼ਾਂ ਦੀ ਮੈਂ ਕਰਬਲਾ ਦਾ ਗਰੀਬਾ ਮੈਂ ਤੁਹਾਡਾ ਸ਼ਹਿਰ ਛੋੜ ਆਵਾਜ਼ਾਂ ਦੀ ਕਰਬਲਾ ਦਾ ਮੈਦਾਨੋ
ਸੀ 70 ਕਦਮ ਦਾ ਫਾਸਲਾ ਮੇਰੀ ਵੇੜੀ ਪ੍ਰਾਨ ਚਾਕ ਚਾਕ ਸਿੰਦ ਮਾਰੋ ਇੱਕੋ ਬਚ ਗਈ ਜੀ ਬਾਬਾ ਮੈਂ ਨੌਕਰ ਮੈਂ ਲੱਖ ਵਾਰੀ ਆਖਾਂਗੇ ਜੀ ਬਾਬਾ ਮੈਂ ਨੌਕਰ ਆਵਾਜ਼ ਆਉਂਦੀ ਹੈ ਮੇਰੇ ਭਰਾ ਤੋਂ ਕਬਰ ਦੀ ਜਾ ਦਿਓ ਮੈਂ ਕੋ ਨਦੀ ਵਾਏ ਆਵਾਜ਼ ਆਉਂਦੀ ਹੈ ਵਾਦਾ ਹੋਇਆ ਮੈਂ ਤੁਹਾਡੇ ਸ਼ਹਿਰੀ ਚੋਂ ਚੁਰ ਹੋਇਆ ਸਾਂ ਜੀ ਬਾਬਾ ਮੈਂ ਨੌਕਰ ਜ਼ਿੰਦਗੀਆਂ ਹੋਵੇ ਮੇਰੇ ਸਮਝਣ ਵਿੱਚ ਫਰਕ ਲੱਗੇ ਮੈਂ ਮਾਜ਼ਰਤ ਚਾਹੁੰਦਾ ਤੁਸੀਂ ਤਾਂ ਰੋਮਣ ਵਾਸਤੇ ਬੈਠੇ ਆਵੇ ਈ ਵਾਸਤੇ ਚੁੱਪ ਕਰ ਗਏ ਹੋ ਜੋ ਫਜ਼ਾ ਲੰਬਾ ਹੋ ਗਿਆ ਤੁਸੀਂ ਤਾਂ ਰੋਮਣ ਆਏ ਹੋ ਅੱਜ 18 ਜੇਠ ਦਾ ਦੀ ਏ ਹੀ ਕਰਵਾਏ ਤੇ ਮੁਤਾਬਕ ਮੈਂ ਤਈ ਵੇ ਆਖਾਂ ਸਿਰਫ ਅੱਜ ਦਾ ਦੀ ਨਹੀਂ ਸਿਰਫ ਅੱਜ ਦਾ ਦੀ ਨਹੀਂ ਬਲਕਿ ਇਹੋ ਵੇਲਾ ਹੈ ਜਦੋਂ ਭਜਦੇ ਘੋੜੇ ਤੋਂ ਲੱਥੇ ਜੈਨੀ ਵੇਣਾ ਦੀ ਆਈ ਨਾ ਮਾਰੋ ਮੇਰਾ ਹਿੱਕੋ ਬਚ ਗਈ ਹੈ ਜੀ ਬਾਬਾ ਮੈਂ ਨੌਕਰ ਮੈਂ ਲੱਖ ਵਾਰੀ ਆਖਾਂ ਗੈਰਤ ਵਾਲੇ ਮੰਦਾ ਦੇ ਟੈਕੇ ਮੇਰੇ ਅਲਮਾਂ ਵਾਲੇ ਸ਼ੇਰ ਗੈਰਤ ਵਾਲੇ ਅਲਮਾਂ ਵਾਲਾ ਤੇ ਜਨਾਜ਼ਾ ਸੰਭਾਲੋ ਮੈਂ ਆਵੇ ਨਾ ਅਲਮਾ ਵਾਲਾ ਇਤਨਾ ਜਲਦੀ ਦੌੜੇ ਜੋ ਮਦੀਨੇ ਦੀ ਜ਼ਮੀਨ ਹੱਲਣ ਲੱਗ ਗਈ ਹੈ ਮੇਰਾ ਮੌਲਾ ਬਾਸ ਦਾ ਜੰਨਤੁਲ ਬਕੀਆ ਦੇ ਵਿੱਚ ਹੈ ਬੀਬੀ ਦੀ ਮਜ਼ਾਰ ਦੇ ਨਾਲ ਛਣ ਪੀ ਹੈ ਹੱਕਲ ਮਾਰ ਕੇ ਦੇ ਬੀਬੀ ਦੁਆ ਕਿਉਂ ਮੰਗੀ ਆਵੀ ਆਵਾਜ਼ਾਂ ਦੀ ਮੈਂ ਜੀਂਦਾ ਹੋਵਾਂ ਤੇ ਤੇਰੀਆਂ ਧੀਆਂ ਪਈਆਂ ਰੋਂਦੀ ਹੈ ਉਹ ਬੀਬੀ ਤੇਰੇ ਪੁੱਤਰ ਦੇ ਜਨਾਜ਼ੇ ਤੇ ਤੀਰ ਜੀ ਬਾਬਾ ਮੈਂ ਨੌਕਰ ਮੈਂ ਲੱਖ ਜੀ ਬਿਸਮਿਲਾ ਮੈਂ ਨੌਕਰ ਗੈਰਤ ਵਾਲੇ ਆਲਮਾਂ ਵਾਲਾ ਤੁਰੇ ਜੰਨਤੁਲ ਬਕੀਆ ਚੋਂ ਤੁਰ ਕੇ ਸਿੱਧਾ ਘਰ ਦੇ ਵਿੱਚ ਆਇਆ ਆਪਣੀ ਮਾਂ ਕੋਲ ਚਾਦਰ ਖੇਤੀ ਹੈ ਆ ਲਿਆ ਬੀਬੀ ਦੇ ਆ ਕੇ ਪੈਰਾਂ ਤੇ ਰੱਖੀ ਰੋਕਿਆ ਤੇ ਮੇਰੀ ਮਾਂ ਉਹਦੀ ਚਾਦਰ ਦਾ ਵਾਸਤੇ ਤਲਵਾਰ ਦੇ ਬੀਬੀ ਆਦੀ ਰਾਜੀ ਤਲਵਾਰ ਘੇਰਵਾਂ ਲੇਕਿਨ ਮੇਰੀ ਗੱਲ ਯਾਦ ਰੱਖੇ ਉਤਨੇ ਤੱਕ ਨਾ ਚਲਾਵੇ ਜਿਤਨੇ ਤੱਕ ਹੁਸੈਨ ਨਾ ਆਖੇ ਹੁਣ ਜਿਹੜੇ ਬੰਦੇ ਭੈਣ ਕਰਕੇ ਰੋਂਦੇ ਪਏ ਅਲਮਾ ਵਾਲਾ ਤਲਵਾਰ ਘਿਰ ਕੇ ਚੁੜੇ ਅੱਬਾਸ ਦੀ ਆਵਾਜ਼ ਆਈ ਹੈ ਅੱਲਾਹ ਅਕਬਰ ਆਲੀਆ ਬੀਬੀ ਬੁਰਕਾ ਪਾ ਕੇ ਦਰਵਾਜ਼ੇ ਤੇ ਲੱਗੀ ਆਈ ਹੈ ਹੱਕਲ ਮਾਰ ਕੇ ਆਦੀ ਹੈ ਹੁਸੈਨ ਮੇਰੇ ਭਰਾ ਦਾ ਜਨਾਜ਼ਾ ਵਾਪਸ ਲੈ ਆ ਉਹ ਮੈਂ ਭਰਾ ਦਾ ਜਨਾਜ਼ਾ ਨਜਫ ਲੈ ਮੇਰੀ ਨਹੀਂ ਬਈ ਨਹੀਂ ਘੁਟੀਜ ਕੇ ਰੋਂਦੇ ਬੈਠੇ ਹੋ ਮੈਂ ਦੇਦਾ ਪਿਆ ਆਪਣੇ ਤੇ ਜਬਰ ਕਰਕੇ ਰੋਂਦੇ ਪਏ ਹੋ ਕੋਸ਼ਿਸ਼ ਕਰੋ ਮੇਰੀ ਮਖਦੂਮਾ ਕੋਲ ਤੁਸੀਂ ਮੰਗੋ ਇੱਕ ਰੂਹਾਨੀਅਤ ਦੀ ਲਹਿਰ ਆਵੇ ਤੇ ਮੈਂ ਮਿੰਬਰ ਛੋੜਾਂ ਜਿਹੜਾ ਬੰਦਾ ਅਜਿਓ ਤੱਕ ਨਹੀਂ ਰੋਣਾ ਗੈਰਤ ਵਾਲੇ ਪਹਿਲਾ ਖੂਨ ਇਮਾਮ ਹਸਨ ਦੇ ਕਫਨ ਦਾ ਇਹ ਮੈਂ ਜ਼ਿਆਦਾ ਪੜਾਏ ਬਾਈ ਖੂਨ ਬਿਲਕੁਲ ਥੋੜੇ ਕਰਕੇ ਤੇ ਮੈਂ ਮਿੰਬਰ ਛੋੜਦਾ ਪਿਆ ਗੈਰਤ ਵਾਲੇ ਦੂਜਾ ਖੂਨ ਦਸਾਵਾਂ ਦੂਜਾ ਖੂਨ ਕਰੀ ਮੈਂ ਕਰਬਲਾ ਦੇ ਚੋਲੇ ਦਾ ਹੁਸੈਨ ਦਾ ਉਹ ਚੋਲੇ ਕੈਦ ਛੁੱਟਣ ਦੇ ਬਾਅਦ ਮੇਰੀ ਸੈਣੀ ਚੋਲੇ ਵਾਸਤੇ ਤ੍ਰੈ ਦਿਹਾੜੇ ਬੈਠੀ ਰਹੀ ਬੀਬੀਆ ਦੀ ਮੈਂ ਕਬਹਿਰਾ ਦਾ ਚੋਲਾ ਨਾ ਮਿਲਾ ਮੈਂ ਵਤਨ ਕੋਈ ਨਹੀਂ ਵਜਣਾ ਤ੍ਰੀਜੇ ਜੜੇ ਜਦੋਂ ਬਹਿਰਾ ਦਾ ਚੋਲਾ ਮਿਲੇ ਯਜ਼ੀਦ ਦੇ ਸਾਹਮਣੇ ਆਏ ਯਜ਼ੀਦ ਨੇ ਵੀ ਸ਼ਬੀਰ ਦੇ ਚੋਲੇ ਕੋਲ ਟਾਏ ਹੱਕਲ ਮਾਰ ਕੇ ਦੇ ਸਜਾਦ ਇਹੋ ਚੋਲਾ ਹੈ ਜਿਹਦੇ ਵਾਸਤੇ ਤੇਰੀ ਮਾਂ ਤ੍ਰੈ ਦਿਹਾੜੇ ਬੈਠੀ ਰਹੀ ਹੈ ਮੈਂ ਦਾ ਇਮਾਮ ਦੇ ਤੇ ਕੋ ਕਿਹੜਾ ਇਤਰਾਵੇ ਕਦੇ ਦੀ ਕੋਈ ਜਗ੍ਹਾ ਨਹੀਂ ਜਿੱਥਾ ਤੀਰ ਲੱਗਾ ਹੋਇਆ ਨਾ ਹੋਏ ਇਮਾਮਾ ਦੇ ਕਿਆਮਤ ਦੀ ਦੇ ਜਵਾਬ ਦੀ ਬਣੇ ਦੀ ਹੈ ਅਸੀਂ ਅੱਲਾ ਮੇਰੇ ਵੀਰ ਦਾ ਚੋਲਾ ਦੇ ਉਹ ਮੇਰੇ ਫੇਰਾ ਕੋ 9 ਲੱਖ ਮਾਰਣ ਲਾਈ ਕਾਦੀ ਰਹੀਆਂ ਨਾ ਮਾਰੋ ਮੇਰਾ ਦੱਸਾ ਫੇਰਾ ਹੈ ਕੋਈ ਦੇ ਛੁੜਾ ਮਰਜੀ ਜੀ ਬਾਬਾ ਮੈਂ ਨੌਕਰ ਮੈਂ ਲੱਖ ਵਾਰੀ ਆਖਾਂ ਜਿਹੜੇ ਬੰਦੇ ਅੱਜ ਤੱਕ ਨਹੀਂ ਆਉਣੇ ਹੁਣ ਜਿੱਦਰ ਸੰਭਾਲ ਤੇ ਮੈਂ ਤੇ ਕੋ ਤ੍ਰੀਜਾ ਖੂਨ ਦਸਾਵਾਂ ਮੈਂ ਕੋ ਮੌਲਾ ਦੇ ਪਾਕ ਮਿੰਬਰ ਦੀ ਕਸਮ ਏ ਅੱਲਾ ਗਵਾਏ ਜਿਹੜਾ ਤ੍ਰੀਜਾ ਖੂਨ ਬੀਬੀ ਦੇ ਕੱਲਾ ਲੈ ਜਿਹੜੀ ਰੋ ਰੋ ਕਿਆ ਦੀ ਆਈ ਨਾ ਸੱਜੇ ਸਮ ਸਕਦੀ ਹੈ ਨਾ ਖੱਬੇ ਸਮ ਸਕਦੀ ਹੈ
बीबी आदी है मेरे कान दुख दे दीवे ओ मैं को मिट्टियां ते नींदर नहीं भूलने गया इंतजार खत्म मौला दे कफन दा खून शबीर दे चोले दा खून ये जेड़े बाकी दू खून पिया पड़दा ये माशर तक ताजा ना रासिल जारी रासिल मासूमां दे कन्नां दा खून जारी रासिल जेड़े बंदे रोंदे पे लफ्ज दे सौखे त नहीं जिवे ते सौखे सुन के दे आके त मैं ते को चौथो खून दसा अल्लाह गवाह जेड़ा चौथा खून है हुसैन दी अम्मा दे पासे दा है बीबी आदी है मोहसिन मारा ने ओ मेरे दरवाजे ते भा जी बाबा मैं इनो कर बस गल खत्म मेरे हिस्से दे उसू आ गए भाई ये चारे खून एक दिन कट्ठे हो सेन हुण मेरे कोल पुछो कित्थां कट्ठे हो सेन ओ सी माशर दा मैदान जदों हुसैन दी अम्मा तशरीफ लै आ सेन कीवें आ सी बीवी सजे मोंडे ते इमाम हसन दा कफन खब्बे मोंडे ते शबीर दा चोला उंगल दे नाल मासूमा ते हिक्कत पासे ते ਅਜੀ ਮੇਰਾ ਅੱਲਾ ਮੇਰੀ ਔਲਾਦ ਦਾ ਕਿਹੜਾ ਕਸੂਰ ਆਈ ਜੀ ਬਾਬਾ ਮੈਨੂੰ ਕਰਮੇ ਲੱਖ ਵਾਰੀ ਅਖਾਂ ਖਾਲਕ ਦੀ ਆਵਾਜ਼ ਅਸੀਂ ਬਤੂਰ ਆਪਣੇ ਗਵਾਵਾਂ ਕੋ ਸਾਧ ਗੈਰਤ ਆਲਿਓ ਜਦੋਂ ਕਰੀਮੇ ਕਰਬਲਾ ਸੇ ਖਾਲਕ ਦੀ ਆਵਾਜ਼ ਅਸੀਂ ਹੁਸੈਨ ਆਪਣੀ ਕਹਾਣੀ ਤੂੰ ਆਪਣੀ ਜ਼ਬਾਨੀ ਦੱਸਾ ਮਜ਼ਲੂਮੇ ਕਰਬਲਾ ਰੋ ਹੁਸੈਨ ਰੋ ਰੋ ਕੇ ਅਸੈਨ ਸਾਲ ਰੱਖਿਆ ਹੈ ਤੇਰੇ ਸਜਦੇ ਵਿੱਚ ਨਹੀਂ ਚਾਇਆ ਕਾਤਲ ਚੈਂਦਾ ਰੇ ਓ ਮੇਰੇ ਕਤਲ ਤੋਂ ਵੱਧ ਮੇਰੀਆਂ ਭੈਣਾਂ ਕੋ ਕਿਉਂ ਸ਼ਮੇਰ ਬਾਜ਼ਾਰ ਫਿਰੇਂਦਾ ਜਿਹੜੇ ਬੰਦੇ ਰੋਂਦੇ ਪਏ ਹੋ ਖਾਲਕ ਦੀ ਆਵਾਜ਼ ਆ ਸੀ ਹੁਸੈਨ ਤੂੰ ਵੀ ਆਪਣੇ ਕਾਤਲ ਦਾ ਹੱਥ ਨਾਪ ਮਜ਼ਲੂਮੇ ਕਰਬਲਾ ਰੋ ਹੁਸੈਨ ਰੋ ਰੋ ਕੇ ਅਕਸਰ ਮੇਰੇ ਅੱਲਾ ਮੈਂ ਕਹਿੰਦਾ ਕਹਿੰਦਾ ਹੱਥ ਪਕੜਾ ਮੈਂ ਤੇ ਹਰ ਕੋਈ ਜ਼ੁਲਮ ਕਰਦਾ ਕੋਈ ਨੇਜ਼ੇ ਤੇ ਕੋਈ ਤੀਰ ਪਥਰ ਕੋਈ ਜ਼ਖਮਾ ਤੇਰੇ ਮਿਹਰਬਾਨੀ ਸਰ।